ਜੀ ਸੰਗਤ ਜੀ, ਇਸ ਟਾਈਮ ਸਾਡੇ ਨਾਲ ਗੱਲਬਾਤ ਕਰਨ ਵਾਸਤੇ ਸਰਦਾਰ ਮਨਜੀਤ ਸਿੰਘ ਜੀ ਕੇ ਦਿੱਲੀ ਕਮੇਟੀ ਦੇ ਸਾਬਕਾ ਪ੍ਰਧਾਨ ਅਤੇ ਮੌਜੂਦਾ ਮੈਂਬਰ ਮੌਜੂਦ ਨੇ। ਹੋਰ ਇਸ ਮਾਮਲੇ ਦੇ ਉੱਪਰ ਉਹਨਾਂ ਨੇ ਵੀ ਆਪਣੇ ਸੋਸ਼ਲ ਮੀਡੀਆ ਟਵਿੱਟਰ ਅਤੇ ਫੇਸਬੁੱਕ ਦੇ ਉੱਪਰ ਇਸ ਗੱਲ ਨੂੰ ਜੋ ਹੈਗਾ ਕੰਡੈਮ ਕੀਤਾ। ਸਾਡੇ ਨਾਲ ਲਾਈਵ ਜੁੜੇ ਹੋਏ ਨੇ ਜੀ ਕੇ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਜੀ ਕੇ ਸਾਹਿਬ, ਕਿੱਦਾਂ ਦੇਖਦੇ ਹੋ ਕਿ ਇੱਕ ਐਸੇ ਜੋ ਕਿ ਪ੍ਰੈਜ਼ੀਡੈਂਟ ਜੋ ਕਿ ਬਿਹਾਰ ਤੋਂ ਬਿਲੋਂਗ ਕਰਦੇ ਨੇ, 350 ਸਾਲਾ ਪ੍ਰੋਗਰਾਮ ਦੇ ਵਿੱਚ ਸ਼ਿਰਕਤ ਕਰਦੇ ਨੇ ਔਰ ਬਹੁਤ ਵੱਡੇ ਸਮਾਗਮਾਂ ਦੇ ਵਿੱਚ ਜੋ ਕਿ ਇੱਕ ਵੱਡਾ ਇੱਕ ਗ੍ਰੈਂਡ ਪ੍ਰੋਗਰਾਮ ਸੀਗਾ ਸਿੱਖਾਂ ਦਾ, ਉੱਥੋਂ ਉਸ ਸਟੇਟ ਤੋਂ ਆਏ ਨੇ, ਪਰ ਫਿਰ ਵੀ ਐਡੀ ਵੱਡੀ ਜੋ ਕਿ ਅਣਗਹਿਲੀ ਹੋ ਜਾਣਾ, ਤੁਸੀਂ ਇਹਨੂੰ ਕਿੱਦਾਂ ਦੇਖਦੇ ਹੋ? ਮੈਂ ਸਮਝਦਾ ਹਾਂ ਕਿ ਇਹਦੇ ਚ ਪ੍ਰੈਜ਼ੀਡੈਂਟ ਦੇ ਜਿਹੜੇ ਪ੍ਰੋਗਰਾਮ ਬਣਾਉਣ ਵਾਲੇ ਨੇ ਉਹਨਾਂ ਨੂੰ ਇਸ ਚੀਜ਼ ਦੀ ਸਮਝ ਹੋਣੀ ਚਾਹੀਦੀ ਹੈ। ਔਰ ਪ੍ਰੈਜ਼ੀਡੈਂਟ ਦੇ ਮੌਕੇ ਤੇ ਗਿਆ ਸੀ ਪ੍ਰੋਗਰਾਮ, ਉਹਨੂੰ ਨਹੀਂ ਪਤਾ ਹੋਏਗਾ, ਲੇਕਿਨ ਜ਼ਿੰਮੇਵਾਰੀ ਪ੍ਰੈਜ਼ੀਡੈਂਟ ਸਾਹਿਬ ਦੀ ਬਣਦੀ ਹੈ, ਪ੍ਰੈਜ਼ੀਡੈਂਟ ਸਾਹਿਬ ਨੂੰ ਇਸ ਤੇ ਐਕਸ਼ਨ ਲੈਣਾ ਚਾਹੀਦਾ ਹੈ, ਨੰਬਰ ਵਨ। ਸੈਕਿੰਡਲੀ, ਜਿਹੜੀ ਉੱਥੇ ਟੀਮ ਹੈ, ਕਿਉਂਕਿ ਇਹ ਪ੍ਰੋਗਰਾਮ ਤੇ ਲੋਕਲ ਉੱਥੋਂ ਦੀ ਅੰਬੈਸੀ ਨੇ ਆਰਗੇਨਾਈਜ਼ ਕੀਤਾ ਨਾ, ਕਿਹੜੇ ਅਫਸਰ ਨੇ, ਕਿਉਂਕਿ ਮੈਂ ਤਾਂ ਅੱਗੇ ਲਿਖਿਆ ਹੋਇਆ ਜਿਹੜੇ ਅਫਸਰ ਨੇ ਜਿਹਨਾਂ ਨੇ ਪ੍ਰੋਗਰਾਮ ਵੇਖਿਆ ਹੈ, ਤੇ ਉਹਨਾਂ ਦੇ ਉੱਤੇ ਐਕਸ਼ਨ ਹੋਣਾ ਚਾਹੀਦਾ। ਔਰ ਇਹ ਫੋਰਨ ਮਿਨਿਸਟਰੀ ਉਹ ਹੈ ਨੇ, ਸਵਰਾਜ ਨੂੰ ਫੋਰਨ ਮਿਨਿਸਟਰੀ ਦੇ ਅਫਸਰ ਹੈਗੇ ਨੇ, ਇਹਨਾਂ ਦੇ ਉੱਤੇ ਐਕਸ਼ਨ ਹੋਣਾ ਚਾਹੀਦਾ ਕਿ ਇਹੋ ਜਿਹੀ ਹਰਕਤ ਕਿੱਦਾਂ ਕਰ ਸਕਦੀ ਜਿਹਦੇ ਨਾਲ ਸਾਰਾ ਸਿੱਖ ਜਗਤ ਗੁਰੂ ਨਾਨਕ ਨਾਮ ਦੇਵਾ ਉਹਨਾਂ ਦੀ ਅਪੀਲ ਮੁਬਾਰਕ ਕੀਤਾ ਹੈ, ਪਰ ਇਹ ਅਸੈਪਟੇਬਲ ਨਹੀਂ ਹੈ ਔਰ ਮਾਫੀ ਮੰਗਣੀ ਚਾਹੀਦੀ ਹੈ। ਮੈਂ ਸਮਝਦਾ ਗ੍ਰਾਮਟ ਮਿਲ ਜਾਣਾ ਜਿਸ ਤਰੀਕੇ ਜੋ ਤੁਹਾਨੂੰ ਲੱਗਦਾ ਕਿ ਇਹ ਜੋ ਕਿ ਮੂਲ ਮੰਤਰੀ ਉੱਪਰ ਡਾਂਸ ਦੀ ਜੋ ਵੀਡੀਓ ਸਾਹਮਣੇ ਆਈ ਹੈ, ਜੋ ਕਿ ਭਾਰਤ ਦੇ ਵਿੱਚ ਇਸ ਸਮੇਂ ਇਲੈਕਸ਼ਨਾਂ ਦਾ ਵੀ ਦੌਰ ਹੈਗਾ, ਤੁਹਾਨੂੰ ਲੱਗਦਾ ਨਹੀਂ ਕਿ ਇਸ ਸਮੇਂ ਦੇ ਵਿੱਚ ਇਹ ਵੀਡੀਓ ਆਉਣਾ ਇੱਕ ਭਾਰਤੀ ਜਨਤਾ ਪਾਰਟੀ ਨਾਲ ਸਿੱਖਾਂ ਦੇ ਉੱਪਰ ਜੋ ਵਿਸ਼ਵਾਸ ਦੇ ਉੱਪਰ ਡਗਮਗਾਉਣ ਦੀ ਵੀ ਜੋ ਕਿ ਗੱਲ ਹੋ ਸਕਦੀ ਹੈ, ਵਿਸ਼ਵਾਸ ਚੁੱਕਣ ਦੀ ਵੀ ਗੱਲ ਹੋ ਸਕਦੀ ਹੈ? ਲੇਕਿਨ ਮੈਂ ਸਮਝਦਾ ਕਿ ਇਹ ਪ੍ਰੋਗਰਾਮ ਜਿਹੜੇ ਅਫਸਰਾਂ ਨੇ ਕੀਤਾ, ਜ਼ਿਆਦਾ ਜ਼ਿੰਮੇਵਾਰੀ ਉਹਨਾਂ ਦੀ, ਇਹ ਉਹਨਾਂ ਦੇ ਉੱਤੇ ਐਕਸ਼ਨ ਹੋਣਾ ਚਾਹੀਦਾ ਕਿ ਬਈ ਇਹ ਕਿਹਨਾਂ ਨੇ ਪ੍ਰੋਗਰਾਮ ਲਿਖਿਆ, ਤੁਸੀਂ ਕਿੱਦਾਂ ਕਿਸੇ ਦੀ ਮਰਿਆਦਾ ਦੇ ਨਾਲ ਇਹਨਾਂ ਦਾ ਪਰਿਵਾਰ ਕਰ ਸਕਦੇ? ਕੋਈ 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 ਇਲੈਕਸ਼ਨ ਦੇ ਉੱਪਰ ਅਸਰ ਪਾਏਗੀ ਇਹ ਤਾਂ ਮੈਂ ਨੀ ਹਾਲੇ ਕਹਿ ਸਕਦਾ, ਕਿਉਂਕਿ ਇਲੈਕਸ਼ਨ ਦੇ ਵਿੱਚ ਅਸਰ ਪਾਏਗੀ ਕਿ ਨਹੀਂ ਪਾਏਗੀ, ਇਲੈਕਸ਼ਨ ਦੇ ਵਿੱਚ ਕਈ ਗੱਲਾਂ ਅਸਰ ਪਾਉਂਦੀਆਂ ਨੇ, ਕਈ ਨਹੀਂ ਪਾਉਂਦੀਆਂ, ਪਰ ਇਹ ਗੱਲ ਕਹਿਣੀ, ਹਾਂ ਇਹ ਜ਼ਰੂਰ ਹੈ ਕਿ ਸਿੱਖਾਂ ਦਾ ਇਹਦੇ ਉੱਤੇ ਬਹੁਤ ਜ਼ਿਆਦਾ ਲੋਸ ਹੈਗਾ, ਉਹਦਾ ਅਸਰ ਪੈ ਵੀ ਸਕਦਾ। ਠੀਕ ਹੈ, 1 ਅਪ੍ਰੈਲ ਦੀ ਘਟਨਾ, ਅੱਜ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਲੈਟਰ ਵੀ ਲਿਖ ਕੇ ਜੋ ਪ੍ਰੈਜ਼ੀਡੈਂਟ ਆਫ ਇੰਡੀਆ ਨੂੰ ਇਸ ਬਾਰੇ ਅਵੇਅਰ ਵੀ ਕਰਾਇਆ ਗਿਆ, ਪਰ ਹਜੇ ਤੱਕ ਜਿਹੜੀ ਵੀਡੀਓ ਡਿਲੀਟ ਵੀ ਨਹੀਂ ਹੋਈ ਆ, ਤੇ ਤੁਸੀਂ ਜੋ ਕਿ ਇਸ ਮਾਮਲੇ ਦੇ ਵਿੱਚ, ਕਿਉਂਕਿ ਲਗਾਤਾਰ ਜੋ ਕਿ ਪ੍ਰੈਜ਼ੀਡੈਂਟ ਆਫ ਇੰਡੀਆ ਦੇ ਪ੍ਰੋਗਰਾਮਾਂ ਦੇ ਵਿੱਚ ਜੋ ਕਿ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਹੁੰਦਾ, ਉਹਦੇ ਵਿੱਚ ਤੁਸੀਂ ਸ਼ਿਰਕਤ ਵੀ ਕਰਦੇ ਹੋ ਪਿਛਲੇ ਕਈ ਸਾਲਾਂ ਤੋਂ, ਕਿ ਇਸ ਬਾਰੇ ਉਹਨਾਂ ਨੂੰ ਅਵੇਅਰ ਕਰਾਇਆ ਜਾਏਗਾ ਕਿ ਨਹੀਂ? 100% ਕਰਾਇਆ ਜਾਏਗਾ, ਪ੍ਰੈਜ਼ੀਡੈਂਟ ਬਾਹਰ ਨੇ ਵਾਪਸ ਆਣਗੇ ਤੇ ਮੁਲਾਕਾਤ ਵੀ ਕੀਤੀ ਜਾਏਗੀ, ਠੀਕ ਹੈ ਜੀ ਕੇ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਗੁਰਫਤਿਹ ਸਾਨ ਕਰਦੇ ਹਾਂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।